पंजाब दियां 19 किसान मजदूर जथेबंदियां ने अपनियां मंगां नूं लै के अज तों 30 सितंबर तक रेल रोको आंदोलन शुरू कीता होया है। पंजाब भर विच किसान रेलवे लाइनां ते बैठ गए हन। रेलवे ट्रैक जाम होण तों बाद दिल्ली तों अमृतसर, पठानकोट तों अमृतसर अते पंजाब तों चंडीगढ़ जाण वालियां रेल पटरियां ते रेल गड्डियां जाम हो गईआं हन। ट्रेनां दे जाम कारण सैकड़े यात्री पंजाब दे रेलवे स्टेशनां ते फसे होए हन। वीरवार सवेरे ही किसान रेलवे लाइनां नेड़े वड्डी गिणती विच इकट्ठे होणे शुरू हो गए सन। किसान शरवन सिंह परंधेर ने कहा है कि किसान तीन दिनों तो पूरी तैयारी नाल आए ने। खान पीन ते बैठन दे मुकम्मल प्रबंध किए गए हन अते किसान ट्रालियां विच सोण लई गद्दे भी लेके नाल आए ने। 19 समूहां ने 17 थावां ते रेलवे ट्रैक जाम किया होया है। इस विच मोगा रेलवे स्टेशन, अजीतवाल अते डगरू, हुशियारपुर, गुरदासपुर अते डेरा बाबा नानक, जलंधर छावनी, तरन तारण, संगरूर दा सुनाम, पटियाला दा नाभा, फिरोजपुर दी बस्ती टैंकवाली अते मल्लावाला, बठिंडा दा रामपुरा फूल, देवीदास पुरा अते मजीठा, अमृतसर, फाजिलका, मलेरकोटला दे अहमदगढ़ दा रेलवे स्टेशन शामिल है। ए प्रदर्शन अगले तीन दिनां तक जारी रहेगा। हांजी, अज असी तीन दिन वास्ते जिहड़ा रेल रोको अंदोलन वा सूबा कमेटी दे फैसले अनुसार जिहड़ा वा तीन दिन दा रेल रोको अंदोलन जिहड़ा वा ओह शुरू कीता गया वा। जिन्नियां वी पंजाब सरकार अते केंद्र सरकार दे नाल संबंधित मंगां ने ओहदे मुताबक साडियां जिहड़ियां मंगां ने केंद्र सरकार दे नाल जिहड़ियां साडियां मंगां ने ओह इह ने कि जो साडे झूठे परचे दिल्ली अंदोलन दौरान जां होर वी साडे किसानी अंदोलन दे नाल जिहड़े झूठे परचे पाए गए आ ओह जिहड़े किसान जां किसानां दे जिहड़े संद ने ट्रैक्टर ट्रालियां अजे तक अंदर लगे आ ओह असीं सरकार नूं अपील करदे आ कि ओह जिहड़े साडे परचे ने झूठे पाए गए ओह कैंसल कीते जाण तां जो जिहड़ियां हड़ां दे नाल प्रभावित जिहड़ा उत्तरी भारत वा ओहनूं जिहड़ा नुकसान होया जिवें कि ला लो कि अपना टोटल फसलों का जिहड़ा वा नुकसान होया वा वह फसलों की जिहड़ी भरपाई की जाए तो 50,000 करोड़ रुपया जिहड़ा वा केंद्र सरकार पंजाब सरकार नूं दवे तां जो जिहड़ा फसलों का नुकसान होया जिहड़ा जमीनों का नुकसान होया जिहड़े मीह दे हड़ दे नाल पानी दे नाल जिहड़े घर ढट गए ने उन्हां दा जिहड़ा मुआवजा दिता जाए जिहड़े हड़ां दे नाल जिहड़ियां मौतां हो चुकियां ने जिहड़े परिवारां दा नुकसान हो चुक्किया वा वह कदी ना पूरा होण वाला घाटा आ। पर फिर भी ਆਪਾਂ ਚਾਹੁੰਦੇ ਹਾਂ ਵੀ ਸਰਕਾਰ ਉਹਦੀ ਜਿਹੜੀ ਆ ਜਿਨ੍ਹਾਂ ਦੀਆਂ ਹੜ੍ਹਾਂ ਦੇ ਨਾਲ ਮੌਤਾਂ ਹੋਈਆਂ ਨੇ ਉਹਨਾਂ ਨੂੰ 10 ਲੱਖ ਰੁਪਈਆ ਜਿਹੜਾ ਵਾ ਉਹ ਦਿੱਤਾ ਜਾਵੇ। ਸੋ ਬਾਕੀ MSP ਦੀ ਗਰੰਟੀ ਹੈ ਉਹ ਸਰਕਾਰ ਦੇਵੇ ਹਰੇਕ ਫਸਲ ਦੇ ਉੱਤੇ ਜਿੰਨੀਆਂ ਵੀ ਸਾਡੀਆਂ ਪੰਜਾਬ ਦੇ ਵਿੱਚ ਫਸਲਾਂ ਹੁੰਦੀਆਂ ਨੇ ਜਾਂ UP ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚ ਉਹਨਾਂ ਸਾਰੀਆਂ ਫਸਲਾਂ ਦੇ ਉੱਤੇ ਜਿਹੜੀ MSP ਦੀ ਗਰੰਟੀ ਹੈ ਉਹ ਸਰਕਾਰ ਕੇਂਦਰ ਸਰਕਾਰ ਦੇਵੇ ਤੇ ਜਿਹੜੇ ਸਾਡੇ ਝੂਠੇ ਕੇਸ ਪਾਏ ਗਏ ਨੇ ਉਹ ਪਰਚੇ ਜਿਹੜੇ ਰੱਦ ਕੀਤੇ ਜਾਣ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੁਕੰਮਲ ਨਹੀਂ ਹੁੰਦੀਆਂ ਉਹਨਾਂ ਚਿਰ ਪੰਜਾਬ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੇ ਆ ਧਰਨੇ ਮੁਜ਼ਾਹਰੇ ਜਿਹੜੇ ਸ਼ਾਂਤਮਈ ਢੰਗ ਦੇ ਨਾਲ ਹੁੰਦੇ ਰਹਿਣਗੇ। ਸੋ ਆਪਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਸਾਡੀਆਂ ਮੰਗਾਂ ਜਿਹੜੀਆਂ ਨੇ ਪੂਰੀਆਂ ਕੀਤੀਆਂ ਜਾਣ। ਮੰਨਦੇ ਹੋ ਕਿਉਂ ਰੋਜ਼ਾਨਾ ਦੂਜੇ ਦਿਨ ਮਤਲਬ ਕਿ ਟ੍ਰੇਨਾਂ ਵਗੈਰਾ ਰੋਕਣੇ? ਸਰਕਾਰ ਤੋਂ ਤੁਹਾਡੀ ਗੱਲ ਨਹੀਂ ਪਹੁੰਚਦੀ ਜੇ ਸਰਕਾਰ ਤਾਂ ਨਹੀਂ ਮੰਨਦੀ ਨਹੀਂ ਹੈਗੀ? ਸਰਕਾਰ ਤੱਕ ਗੱਲ ਪਹੁੰਚਦੀ ਹੈ ਪਰ ਸਰਕਾਰ ਗੱਲ ਮੰਨਣ ਦੇ ਵਿੱਚ ਰਾਜ਼ੀ ਨਹੀਂ ਹੈਗੀ। ਜੇ ਤਾਂ ਸਾਡੀ ਕੋਈ ਮੰਗ ਨਜਾਇਜ਼ ਵਾ, ਹੁਣ ਨਸ਼ੇ ਦੇ ਨਾਲ ਪੰਜਾਬ ਦੇ ਵਿੱਚ ਅਨੇਕਾਂ ਮੌਤਾਂ ਹੋ ਰਹੀਆਂ ਨੇ, ਹੁਣ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਪੰਜਾਬ ਜਿਹੜਾ ਵਾ ਐਸੇ ਰਾਹ ਪੈ ਕੇ ਤਾਂ ਸਾਰਾ ਖਤਮ ਹੋ ਜਾਵੇ ਪਰਿਵਾਰਾਂ ਦੇ ਨਾਲ। ਅਸੀਂ ਵੀ ਘਰਾਂ ਦੇ ਵਿੱਚੋਂ ਆ, ਪਰਿਵਾਰਾਂ ਦੇ ਵਿੱਚੋਂ ਆ। ਇਹ ਕੋਈ ਗੱਲ ਮੰਗ ਜਿਹੜੀ ਸਾਡੀ ਕੋਈ ਗਲਤ ਨਹੀਂ ਹੈਗੀ। ਜੇ ਤਾਂ ਗਲਤ ਹੋਵੇ ਤਾਂ ਆਪਾਂ ਕਹਿ ਦਈਏ ਵੀ ਠੀਕ ਹੈ ਜੀ, ਸਾਡੀ ਮੰਗ ਜਾਇਜ਼ ਨਹੀਂ ਹੈਗੀ ਤਾਂ ਸਰਕਾਰ ਨਹੀਂ ਮੰਗ ਰਹੀ। ਹੁਣ ਅਸੀਂ ਇਸ ਚੀਜ਼ ਬਾਰੇ ਸਰਕਾਰ ਨੂੰ ਇਹ ਨਹੀਂ ਸਮਝਦੇ ਵੀ ਉਹਨੂੰ ਪਤਾ ਨਹੀਂ ਹੈਗਾ, ਪਤਾ ਸਾਰਾ ਕੁਝ ਵੀ ਹੈਗਾ, ਪਰ ਉਹ ਇਸ ਰਾਹ ਦੇ ਉੱਤੇ ਚੱਲਣ ਨਹੀਂ ਦੇ ਰਹੇ, ਲੋਕਾਂ ਨੂੰ ਵੀ ਨਹੀਂ ਚੱਲਣ ਦੇ ਰਹੇ। ਸਾਨੂੰ ਪਿੱਛੇ ਵੀ ਆਪਾਂ ਚੰਡੀਗੜ੍ਹ ਧਰਨਾ ਲਾਉਣ ਵਾਸਤੇ ਐਲਾਨ ਕੀਤਾ ਸੀ ਤੇ ਉਹ ਸਰਕਾਰਾਂ ਨੇ ਜਿਹੜਾ ਵਾ ਸਾਨੂੰ ਘਰੋਂ ਚੁੱਕ ਲਿਆ, ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਤੇ ਘਰਾਂ ਤੋਂ ਮਤਲਬ ਚੁੱਕ ਕੇ ਤਾਂ ਕਿਸਾਨ ਜਿਹੜੇ 4-4 ਦਿਨ ਅੰਦਰ ਰੱਖੇ। ਅਸੀਂ ਨਹੀਂ ਸਮਝਦੇ ਤਾਂ ਕਿ ਜਾਇਜ਼ ਜਿਹੜੇ ਮੰਗਾਂ ਮੰਗਦੇ ਆ ਉਹਨਾਂ ਦਾ ਇਹ ਹਾਲਾਤ ਆ ਤੇ ਜਿਹੜੀ ਸਰਕਾਰ ਜਿਹੜੇ ਲੋਕ ਚੋਰੀਆਂ ਕਰਦੇ ਨੇ, ਜਿਹੜੇ ਲੁੱਟਾਂ ਖੋਹਾਂ ਕਰਦੇ ਨੇ ਜਾਂ ਜਿਹੜੇ ਹੋਰ ਨੁਕਸਾਨ ਕਰਦੇ ਨੇ, ਸਰਕਾਰ ਉਹਨਾਂ ਦੇ ਉੱਤੇ ਕੋਈ ਸਖਤ ਐਕਸ਼ਨ ਇਸ ਤਰ੍ਹਾਂ ਲੈਂਦੀ ਨਹੀਂ। ਤੇ ਸਾਡੇ ਵਰਗੇ ਆਮ ਲੋਕਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਕੇ ਤੇ ਠਾਣੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਣਾ ਅਸੀਂ ਸਮਝਦੇ ਹਾਂ। ਅੱਜ ਧਰਨਾ ਜਿਹੜਾ ਵਾ ਇਹ ਸ਼ਾਮ ਤੱਕ ਚੱਲੇਗਾ ਤੇ ਲਗਾਤਾਰ 3 ਦਿਨ ਚੱਲੇਗਾ। ਇਹਦੇ ਵਿੱਚ ਆਪਾਂ 28, 29 ਤੇ 30 ਤਰੀਕ ਤੱਕ ਲਗਾਤਾਰ ਜਿਹੜਾ ਵਾ ਇਹ ਧਰਨਾ ਜਿਹੜਾ ਦਿਨ ਰਾਤ ਇੱਥੇ ਚੱਲੂਗਾ। ਉਸ ਤੋਂ ਬਾਅਦ ਜਿਹੜਾ ਅਗਲਾ ਕੋਈ ਐਕਸ਼ਨ ਜਿਹੜਾ ਹੁੰਦਾ ਵਾ ਸੂਬਾ ਕਮੇਟੀ ਜਿਹੜੀ ਦੇਵੇਗੀ ਉਹਦੇ ਮੁਤਾਬਕ ਆਪਾਂ ਚਲਾਵਾਂਗੇ। ਤੇ ਨੌਬਤ ਜਿਹੜੀ ਤੁਸੀਂ ਕਹਿ ਰਹੇ ਹੋ, ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਇਹ ਸਰਕਾਰਾਂ ਜਿਹੜੀਆਂ ਉੱਥੇ ਬੈਠੀਆਂ ਗੱਲਾਂ ਤੇ ਕਰਦੀਆਂ ਕਿ ਅਸੀਂ ਮੁਰਗੀ ਮਰੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀ ਮਰੀ ਦੇ ਪੈਸੇ ਦੇਵਾਂਗੇ, ਤੇ ਅੱਜ ਤੱਕ ਵੇਖ ਲਓ ਪਿੰਡਾਂ ਦੇ ਵਿੱਚ ਪਿੱਛੇ ਨਾ ਕੋਈ ਗਰਦੌਰੀਆਂ ਹੋਈਆਂ ਤੇ ਨਾ ਹੀ ਕਿਸੇ ਨੂੰ ਮੁਆਵਜ਼ਾ ਮਿਲਿਆ ਤੇ ਨਾ ਹੀ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਸੀ ਉਹ ਕਿਸੇ ਵੀ ਗੱਲ ਤੇ ਪੂਰੇ ਉਤਰੇ ਆ। ਤੇ ਕੇਂਦਰ ਸਰਕਾਰ ਵੀ ਜਿਹੜੀ ਆ ਉਹਨੇ ਜਿਹੜੀਆਂ ਸਾਡੇ ਨਾਲ ਦਿੱਲੀ 'ਚ ਸਾਨੂੰ ਗਰੰਟੀਆਂ ਦਿੱਤੀਆਂ ਸੀ
ਵੀ ਤੁਸੀਂ ਸਾਡੀ MSP ਦੀ ਗਾਰੰਟੀ ਉਹਦੇ ਤੋਂ ਵੀ ਆਪਣੇ ਤੋਂ ਭੱਜਦੀ ਨਜ਼ਰ ਆਉਣ ਡਈ ਆ ਤੇ ਇਹ ਨੌਕਤਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਮਾਰਾਂ ਨੇ ਜਿਹੜੀਆਂ ਜਿਹਦੇ ਉੱਤੇ ਅਸੀਂ ਆ ਕੇ ਤੇ ਫਿਰ ਸਾਨੂੰ ਰੇਲਵੇ ਲਾਈਨ ਤੇ ਬਹਿਣਾ ਪੈ ਗਿਆ ਮੀਟਿੰਗਾਂ ਹੋ ਚੁੱਕੀਆਂ ਹੁਣ ਤੱਕ ਜਿਹੜਾ ਅਸਰ ਭਰ ਰਹੀਆਂ ਹੈ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਜਿਹੜੀਆਂ ਅਸਰ ਭਰ ਰਹੀਆਂ ਬਹੁਤ ਜ਼ਿਆਦਾ ਸਾਡੀਆਂ ਹੁਣ ਤੱਕ ਤੇ 4-5 ਮੀਟਿੰਗਾਂ ਤੇ ਭਗਵੰਤ ਮਾਨ ਜੀ ਨਾਲ ਹੋ ਚੁੱਕੀਆਂ ਤੇ ਸੈਂਟਰ ਵਾਲਿਆਂ ਦਾ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਕਿ ਸੈਂਟਰ ਵਾਲੇ ਤੇ ਸਾਨੂੰ ਉਹ ਨਜ਼ਰ ਨਾਲ ਵੇਂਦੇ ਆ ਕਿ ਜਿੱਦਾਂ ਮਤਲਬ ਅਸੀਂ ਕਿਸਾਨ ਆ ਕਿ ਬਹੁਤ ਮਾੜੀ ਸਾਡੀ ਜਿਹੜੀ ਸਾਨੂੰ ਗਿਣਦੇ ਨੇ ਕਿਸਾਨਾਂ ਨੂੰ ਬਹੁਤ ਮਾੜਾ ਗਿਣਦੇ ਆ ਸੈਂਟਰ ਵਾਲੇ ਤੇ ਭਗਵੰਤ ਮਾਨ ਨਾਲ ਵੀ ਬੜੀਆਂ ਮੀਟਿੰਗਾਂ ਪਹਿਲਾਂ ਲੱਗ ਚੁੱਕੀਆਂ ਤੇ ਕਿਸੇ ਵੀ ਗੱਲ ਤੇ ਪੂਰੇ ਨਹੀਂ ਉਤਰਦੇ ਤੇ ਜਦੋਂ ਗੱਲ ਹੁੰਦੀ ਉਦੋਂ ਵਿਸ਼ਵਾਸ ਇਦਾਂ ਦੇ ਤੋਂ ਆਉਂਦੇ ਆ ਕਿ ਨਾ ਜੀ ਅਸੀਂ ਤੁਹਾਡੇ ਨਾਲ ਆ ਤੇ ਜਦੋਂ ਸਾਨੂੰ ਮਜਬੂਰਨ ਰੇਲਵੇ ਲੈਣਾ ਤੇ ਬਹਿਣਾ ਪੈਂਦਾ ਤੇ ਫਿਰ ਤੁਸੀਂ ਵੇਖਦੇ ਹੀ ਹੋ ਵੀ ਪਿਛਲੇ ਧਰਨੇ 'ਚ ਕਿਵੇਂ ਸਾਨੂੰ ਚੁੱਕ ਚੁੱਕ ਕੇ ਅੰਦਰ ਦਿੱਤਾ ਸੀ ਇਹ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਫਿਰ ਕਿੰਨੇ ਦਿਨ ਤੱਕ ਫਿਰ ਅੱਗੇ ਰਹੇਗਾ ਧਰਨਾ ਜਾਰੀ ਜਿੰਨਾ ਚਿਰ ਇਹ ਨਹੀਂ ਮੰਨਣਗੇ ਸੇਮ ਦਿੱਲੀ ਵਾਂਗੂ ਜਿੰਨਾ ਚਿਰ ਇਹ ਨਹੀਂ ਮੰਨਣਗੇ ਜਿੱਦਾਂ ਦਿੱਲੀ ਦੇ ਵਿੱਚ ਹੋਇਆ ਸੀ ਮੋਦੀ ਸਰਕਾਰ ਨੂੰ ਅਸੀਂ ਗੋਡਿਆਂ ਭਾਰ ਕੀਤਾ ਸੀ ਜਿੰਨਾ ਚਿਰ ਹੁਣ ਇਹ ਨਹੀਂ ਮੰਨਦੇ ਅੱਜ ਜਿੰਨਾ ਇਕੱਠ ਆ ਇਹਦੇ ਨਾਲੋਂ ਕੱਲ੍ਹ ਇਦੋਂ ਹੋਰ ਵੱਧ ਹੋਏਗਾ ਤੇ ਪਰਸੋਂ ਇਦੋਂ ਹੋਰ ਵੱਧ ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਕਲੇਰਵਾਲਾ ਅੱਜ ਸਾਡਾ ਜਿਹੜਾ ਵਾ ਪੂਰੇ ਉੱਤਰ ਭਾਰਤ ਦੀਆਂ 19 ਜਥੇਬੰਦੀਆਂ ਦੇ ਸੱਦੇ ਤੇ ਜਿਹੜਾ ਵਾ ਇਹ ਪੂਰੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਦੇਵੀਦਾਸਪੁਰ ਜਿਹੜਾ ਵਾ ਫਾਟਕ ਦੇ ਉੱਤੇ ਜਿਹੜਾ ਆਪਣਾ ਰੇਲਵੇ ਟਰੈਕ ਜਾਮ ਕਰਕੇ ਬੈਠੇ ਹਾਂ ਅਤੇ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਵਾ ਕਿ MSP ਗਰੰਟੀ ਕਾਨੂੰਨ ਜਿਹੜਾ ਕੇਂਦਰ ਸਰਕਾਰ ਨੇ ਦਿੱਲੀ ਅੰਦੋਲਨ ਵੇਲੇ ਮੰਨਿਆ ਸੀਗਾ ਅਤੇ ਉਹਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ ਨਸ਼ੇ ਕਰਕੇ ਪੰਜਾਬ ਦੇ ਵਿੱਚ ਰੋਜ਼ ਨੌਜਵਾਨ ਮੌਤ ਦੇ ਮੂੰਹ 'ਚ ਜਾ ਰਹੇ ਆ ਅਤੇ ਸਰਕਾਰ ਦਾ ਜਿਹੜਾ ਆਪਣਾ ਅਮਲਾ ਫੈਲਾ ਵਾ ਪੁਲਿਸ ਦੀ ਅਫਸਰਸ਼ਾਹੀ ਆ ਉਹਨੂੰ ਰੋਕਣ ਦੇ ਵਿੱਚ ਨਾਕਾਮਯਾਬ ਆ ਨਰੇਗਾ ਤਹਿਤ ਸਰਕਾਰ 100 ਦਿਨ ਦਾ ਰੁਜ਼ਗਾਰ ਦੇਣ ਦੀ ਗੱਲ ਕਰਦੀ ਆ ਪਰ 45 ਦਿਨ ਤੋਂ ਵੱਧ ਰੁਜ਼ਗਾਰ ਕਿਤੇ ਵੀ ਨਹੀਂ ਮਿਲਦਾ ਜਿਹੜਾ 45 ਦਿਨ ਕੰਮ ਕਰ ਲੈਂਦਾ ਉਹਨੂੰ ਪੈਸੇ ਲੈਣ ਦੇ ਵਿੱਚ ਇੰਨੀ ਸਮੱਸਿਆ ਆ ਰਹੀ ਕਿ ਧਰਨੇ ਲਾ ਕੇ ਪੈਸੇ ਲੈਣੇ ਪੈ ਰਹੇ ਆ ਤੋ ਇਹਦੇ ਨਾਲ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਦੀ ਗੱਲ ਸੀ ਕਿ ਜਿਵੇਂ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਜਾਂਦਾ ਉਸੇ ਪੈਟਰਨ 'ਤੇ ਦੇਸ਼ ਦੇ ਸਮੁੱਚੇ ਕਿਸਾਨਾਂ ਦੇ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਵਾ ਉਹ ਮਾਫ਼ ਕੀਤਾ ਜਾਵੇ ਇਹ ਜਿਹੜਾ ਕਰਜ਼ਾ ਵਾ ਕਿਸਾਨਾਂ ਦੇ ਉੱਤੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚੜਿਆ ਵਾ ਜਿਹੜੀਆਂ ਚੀਜ਼ਾਂ ਕਿਸਾਨ ਪੈਦਾ ਕਰਦੇ ਆ ਉਹਨਾਂ ਦਾ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨੇ ਉਹਨਾਂ ਨੂੰ ਜਿਹੜਾ ਪੂਰਾ ਮੁੱਲ ਨਹੀਂ ਦਿੱਤਾ ਇਹ ਜੀ ਸਾਡਾ 3 ਦਿਨ ਦਾ ਜਿਹੜਾ ਵਾ ਰੇਲ ਟਰੈਕ ਜਾਮ ਕਰਨ ਦਾ ਪ੍ਰੋਗਰਾਮ ਆ ਇਸ ਤੋਂ ਗਾਹਾਂ ਜਿਹੜਾ 29 ਤਰੀਕ ਨੂੰ ਮੀਟਿੰਗ ਕਰਕੇ ਜਿਹੜੇ ਆ ਇਹਦੇ ਵਿੱਚ ਅਗਲੇ ਫੈਸਲੇ ਲਏ ਜਾਣਗੇ ਉਹਦੇ ਤਹਿਤ ਇਹ ਪ੍ਰੋਗਰਾਮ ਵਧਾਇਆ ਵੀ ਜਾ ਸਕਦਾ ਅਤੇ ਇੱਥੇ ਜਿਹੜੀ ਆ ਇਹਨੂੰ ਪੋਸਟਪੋਨ ਵੀ ਕੀਤਾ ਜਾ ਸਕਦਾ ਮੈਂ ਜੀ ਜਰਮਨਜੀਤ ਸਿੰਘ ਮਜਾਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲ ਰਿਹਾ ਜੀ ਅਤੇ ਅੱਜ ਸਮੁੱਚੇ ਪੰਜਾਬ ਭਰ ਦੇ ਵਿੱਚ 19 ਜਥੇਬੰਦੀਆਂ ਸੱਦੇ ਦੇ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਉਹਦੇ ਵਿੱਚ ਦੇਵੀਦਾਸਪੁਰ ਵੀ ਟਰੈਕ ਜਿਹੜਾ ਜਾਮ ਕੀਤਾ ਗਿਆ ਵਾ ਇਹਦੀਆਂ ਮੁੱਖ ਮੰਗਾਂ ਜਿਹੜੀਆਂ MSP ਗਰੰਟੀ ਕਾਨੂੰਨ ਉਹਨੂੰ ਲਾਗੂ ਕਰਾਉਣਾ ਵਾ ਡਾਕਟਰ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਿਸ਼ਾਂ ਨੇ ਉਹਨਾਂ ਨੂੰ ਲਾਗੂ ਕਰਵਾਉਣਾ ਵਾ ਅਤੇ ਹੜ੍ਹ ਪੀੜਤ ਪਰਿਵਾਰ ਨੇ ਲੱਖਾਂ ਜਿਹੜੇ ਲੋਕ ਨੇ ਹੜ੍ਹਾਂ ਦੀ ਭੇਂਟ ਚੜ੍ਹ ਗਏ ਆ ਉਹਨਾਂ ਦੇ ਵਾਸਤੇ 50,000 ਕਰੋੜ ਵਿਸ਼ੇਸ਼ ਪੈਕੇਜ ਦੀ ਸਾਡੀ ਮੰਗ ਆ ਕੇਂਦਰ ਸਰਕਾਰ ਦੇ ਕੋਲ ਉਹਦੇ ਵਾਸਤੇ ਅਸੀਂ ਲੜ ਰਹੇ ਹਾਂ ਅਤੇ ਰਾਹਤ ਪੈਕੇਜ ਦਾ ਕੇਂਦਰ ਸਰਕਾਰ ਐਲਾਨ ਕਰਦੇ ਪੰਜਾਬ ਸਰਕਾਰ ਜਿਹੜੇ ਲੋਕਾਂ ਦੀ ਬਾਂਹ ਫੜੇ ਅਤੇ 6,800 ਰੁਪਈਏ ਨਾਲ ਗੁਜ਼ਾਰਾ ਨਹੀਂ ਆਉਣਾ ਘੱਟੋ ਘੱਟ 50,000 ਰੁਪਈਆ ਜੋ ਝੋਨੇ ਦਾ ਪ੍ਰਤੀ ਏਕੜ ਜਿਹੜਾ ਫਸਲ ਬਰਬਾਦ ਹੋਈ ਆ ਉਹਦੇ ਵਾਸਤੇ ਦਿੱਤਾ ਜਾਵੇ ਅਤੇ ਨਾਲ ਮਨਰੇਗਾ ਦੇ ਤਹਿਤ 200 ਦਿਨ ਕੰਮ ਦੀ ਅਸੀਂ ਗਰੰਟੀ ਚਾਹ ਰਹੇ ਹਾਂ 100 ਦਿਨ ਦਾ ਰੁਜ਼ਗਾਰ ਦਿੱਤਾ ਜਾ ਰਿਹਾ ਵਾ ਅਤੇ ਪਰ ਉਹਦੀ ਵੀ ਗਰੰਟੀ ਨਹੀਂ ਕੇਵਲ ਅਤੇ ਕੇਵਲ 46 ਦਿਨ ਜਿਹੜਾ ਕੰਮ ਮਿਲਦਾ 200 ਦਿਨ ਦਾ ਅਸੀਂ ਕੰਮ ਮੰਗ ਰਹੇ ਹਾਂ ਨਾਲ ਦਿੱਲੀ ਦੇ ਵਿੱਚ ਪਰਚੇ ਦਰਜ ਕੀਤੇ ਆ ਸਰਕਾਰ ਨੇ ਕਿਹਾ ਵਾਪਸ ਲਵਾਂਗੇ ਸਾਡੀ ਮੰਗ ਆ ਕੇਸ ਜਿਹੜੇ ਵਾਪਸ ਲੈ ਜਾਣ ਅਜੇ ਮਿਸ਼ਰਾ ਟਹਿਣੀ ਜਿਹੜਾ ਵਾ ਉਹਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਜਾਵੇ ਲਖੀਮਪੁਰ ਖੀਰੀ ਦਾ ਮੁੱਖ ਦੋਸ਼ੀ ਹੈਗਾ ਵਾ ਅਤੇ ਨਾਲ ਜਿਹੜੇ ਸਾਡੇ ਸਮੁੱਚੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ੇ ਨੇ ਉਹਨਾਂ ਨੂੰ ਖਤਮ ਕੀਤਾ ਜਾਵੇ ਅਤੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਉਹਨਾਂ ਨੂੰ ਵਾਪਸ ਲੈਣ ਦੀ ਮੰਗ ਆ ਨਸ਼ਾ ਪੰਜਾਬ ਦੀ ਸਮੱਸਿਆ ਵਾ ਸਾਡੀ ਮੰਗ ਆ ਕਿ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਵੇ ਅਤੇ ਇਹ ਮੰਗਾਂ ਨੂੰ ਲੈ ਕੇ ਜਿਹੜਾ ਜੀ ਪੰਜਾਬ ਭਰ ਦੇ ਵਿੱਚ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ